ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਭ ਦਾ ਸਵਾਗਤ ਹੈ ਸਾਡੇ ਚੈਨਲ ਕੁਕਿੰਗ ਕੀਜ਼ 'ਚ। ਅੱਜ ਦੀ ਰੈਸਪੀ ਹੈ ਬ੍ਰੈਡ ਬਾਲ ਇੰਸਟੈਂਟ ਕੜੀ। ਇਸ ਕੜੀ ਨੂੰ ਤੁਸੀਂ ਮਿੰਟ ਜ਼ੀਰਾ ਰਾਈਸ ਦੇ ਨਾਲ ਵੀ ਪਰੋਸ ਸਕਦੇ ਹੋ ਜਾਂ ਫਿਰ ਚਪਾਤੀ ਦੇ ਨਾਲ ਵੀ। ਤਾਂ ਚਲੋ ਦੇਖੀਏ ਕਿਵੇਂ ਬਣਾਵਾਂਗੇ ਇਸ ਕੜੀ ਨੂੰ। तीन उबले हुए आलू मैश कर लवांगे। उहदे च पावांगे प्याज ते ब्रैड क्रम्स, इहदे नाल लूण ते गरम मसाला, काली मिर्च पाउडर, हरी मिर्च बारीक कट्टी हुई, जिंजर गार्लिक पेस्ट, हल्दी। इनू चंगी तरह कर लांगे मिक्स। इनू मिक्स करके ਇਹਦੇ छोटे छोटे बॉल्स ਜਿਹੜੇ ਉਹ ਤਿਆਰ ਕਰਾਂਗੇ। ਜਿਵੇਂ ਲੱਡੂ ਵੱਟੀ ਦੇ ਉਵੇਂ ਵੱਟ ਲਵਾਂਗੇ ਇਹਨਾਂ ਬॉल्स ਨੂੰ। ਸੋ ਸਾਰੀਆਂ ਬॉल्स ਰੈਡੀ ਆ। ਹੁਣ 2 ਟੇਬਲ ਸਪੂਨ ਕਣਕ ਦਾ ਆਟਾ ਲੈ ਕੇ ਉਹਦੇ ਵਿੱਚ ਇੰਨਾ ਕੁ ਪਾਣੀ ਪਾਵਾਂਗੇ ਤਾਂ ਕਿ ਉਹ ਇੱਕ ਫਲੋਈ ਕੰਸਿਸਟੈਂਸੀ ਵਾਲਾ ਪੇਸਟ ਬਣ ਜੇ। ਹੁਣ ਇੱਕ ਇੱਕ ਕਰਕੇ ਬॉल ਨੂੰ ਇਹਦੇ ਵਿੱਚ ਡਿਪ ਕਰ ਦਿਆਂਗੇ ਤੇ ਡਿਪਡ ਬॉल ਨੂੰ ਲੈ ਕੇ ਇੱਕ ਪਾਸੇ ਬਾਉਲ 'ਚ ਬ੍ਰੈਡ ਕ੍ਰਮਸ ਲੈ ਕੇ ਉਹਦੇ ਉੱਪਰ ਇਹਨੂੰ ਰੋਲ ਕਰਾਂਗੇ ਤਾਂ ਕਿ ਬ੍ਰੈਡ ਕ੍ਰਮ ਜਿਹੜੇ ਉਹ ਚੰਗੀ ਤਰ੍ਹਾਂ ਇਹਦੇ ਉੱਪਰ ਲੱਗ ਜਾਣ। ਤੇ ਹੁਣ ਇਸ ਕੋਟਡ ਬॉल ਨੂੰ ਛੱਡ ਦੇਵਾਂਗੇ ਗਰਮ ਕੀਤੇ ਹੋਏ ਸਰੋਂ ਦੇ ਤੇਲ 'ਚ ਤਾਂ ਕਿ ਫਰਾਈ ਹੋ ਸਕੇ। ਸੋ ਡੀਪ ਫਰਾਈ ਕਰਾਂਗੇ ਸਾਰੀਆਂ ਬॉल्स ਨੂੰ ਤਿਆਰ ਕਰਕੇ। ਬॉल्स ਨੂੰ ਮੀਡੀਅਮ ਹੀਟ ਤੇ ਉੱਪਰ ਫਰਾਈ ਕਰਾਂਗੇ ਜਦੋਂ ਤੱਕ ਇਹ 골ਡਨ ਬਰਾਊਨ ਨਹੀਂ ਹੋ ਜਾਂਦੀਆਂ। ਸ਼ੁਰੂ ਦੇ ਵਿੱਚ ਤੇਲ ਜਿਹੜਾ ਹੈ ਉਹ ਹਾਈ ਹੀਟ ਤੇ ਗਰਮ ਕਰਕੇ ਫਿਰ ਜਿਵੇਂ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਬॉल्स ਨੂੰ ਮੀਡੀਅਮ ਕਰ ਦਾਂਗੇ ਹੀਟ। ਲਓ ਜੀ, 골ਡਨ ਬਰਾਊਨ ਬॉल्स ਜਿਹੜੀਆਂ ਉਹ ਰੈਡੀ ਹੋ ਗਈਆਂ। ਇਸੇ ਤਰ੍ਹਾਂ ਬਾਕੀ ਦੀਆਂ ਬॉल्स ਵੀ ਤਿਆਰ ਕਰ ਲਾਂਗੇ। ਸਾਰੀਆਂ ਬॉल्स ਰੈਡੀ ਕਰਕੇ ਸਾਈਡ ਰੱਖ ਦਾਂਗੇ ਤੇ ਇੱਕ ਪੈਨ ਲੈ ਕੇ ਉਹਦੇ ਵਿੱਚ 4 ਟੇਬਲ ਸਪੂਨ ਬੇਸਣ ਨੂੰ ਭੁੰਨਾਂਗੇ। ਸੁੱਕਾ ਭੁੰਨਾਂਗੇ ਇਸ ਬੇਸਣ ਨੂੰ, ਕੋਈ ਘਿਓ ਤੇਲ ਐਡ ਨਹੀਂ ਕਰਾਂਗੇ। ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਕਿ ਹੀਟ ਹੈ ਜਿਹੜੀ ਉਹ ਲੋ ਟੂ ਮੀਡੀਅਮ ਰੱਖਣੀ ਹੈ ਤਾਂ ਕਿ ਬੇਸਣ ਦਾ ਜਿਹੜਾ ਰੰਗ ਹੈ ਉਹ ਕਾਲਾ ਨਾ ਪਵੇ ਬਲਕਿ ਉਹ ਭੁੰਨ ਜਾਵੇ ਚੰਗੀ ਤਰ੍ਹਾਂ। ਸੋ ਬੇਸਣ ਕੱਚਾ ਵੀ ਨਾ ਰਹੇ ਤੇ ਕਾਲਾ ਵੀ ਨਾ ਹੋਵੇ। ਬੇਸਣ ਦਾ ਕਲਰ ਚੇਂਜ ਹੋ ਚੁੱਕਿਆ ਹੈ। ਸੋ ਇਸ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਭੁੰਨੇ ਹੋਏ ਬੇਸਣ ਨੂੰ ਸਾਈਡ ਰੱਖ ਦਾਂਗੇ ਤਾਂ ਕਿ ਥੋੜਾ ਠੰਡਾ ਹੋ ਜੇ। ਤੇ ਇਸ ਪੈਨ ਦੇ ਵਿੱਚ ਲੈ ਲਾਂਗੇ 1 ਟੇਬਲ ਸਪੂਨ ਸਰੋਂ ਦਾ ਤੇਲ। ਇਹਦੇ ਵਿੱਚ ਐਡ ਕਰਾਂਗੇ ਪਿਆਜ਼, ਇੱਕ ਵੱਡਾ ਪਿਆਜ਼ ਮੋਟਾ ਕੱਟਿਆ ਹੋਇਆ ਐਡ ਕਰਕੇ ਭੁੰਨ ਲਾਂਗੇ 1 ਮਿੰਟ ਤੱਕ। ਫਿਰ ਇਹ 'ਚ ਐਡ ਕਰਾਂਗੇ 1 ਟੀਸਪੂਨ ਮੇਥੀ ਦਾਣਾ, ਜਿਹਨੂੰ ਮੇਥੇ ਕਿਹਾ ਜਾਂਦਾ ਪੰਜਾਬੀ 'ਚ। ਸੋ ਇਹਨੂੰ ਵੀ 1 ਮਿੰਟ ਲਈ ਭੁੰਨ ਲਾਂਗੇ। ਫਿਰ ਇਹਦੇ ਵਿੱਚ ਐਡ ਕਰ ਦਾਂਗੇ ਜਿੰਜਰ ਗਾਰਲਿਕ ਪੇਸਟ 1 ਟੀਸਪੂਨ, ਹਰੀਆਂ ਮਿਰਚਾਂ 3 ਬਰੀਕ ਕੱਟੀਆਂ ਹੋਈਆਂ। ਮਿਕਸ ਕਰਕੇ 2 ਮਿੰਟ ਤੱਕ ਲੋ ਹੀਟ ਤੇ ਪਕਾਵਾਂਗੇ। ਤੇ ਇੰਨੇ 'ਚ ਦੂਸਰੀ ਸਾਈਡ ਤੇ ਆਪਾਂ ਭੁੰਨੇ ਹੋਏ ਬੇਸਣ ਦੇ ਵਿੱਚ ਐਡ ਕਰਾਂਗੇ 250 ਗ੍ਰਾਮ ਦਹੀਂ, ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਗਰਮ ਮਸਾਲਾ, ਜਿੰਜਰ ਪਾਊਡਰ, ਲੂਣ, ਧਨੀਆ ਪਾਊਡਰ ਤੇ ਇਹਦੇ 'ਚ ਪਾਣੀ ਐਡ ਕਰ ਲਾਂਗੇ 250 ml ਦੇ ਕਰੀਬ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਲਈ ਵਿਸਕਰ ਯੂਜ਼ ਕੀਤਾ ਜਾ ਸਕਦਾ ਹੈ। ਸੋ ਇੱਕ ਸਮੂਥ ਪੇਸਟ ਬਣ ਗਿਆ। 1 ਪਿੰਚ ਐਡ ਕਰ ਦਿਆਂਗੇ ਬੇਕਿੰਗ ਸੋਡਾ। ਤੇ ਇਸ ਤਿਆਰ ਮਿਕਸਚਰ ਨੂੰ ਹੁਣ ਮਸਾਲੇ ਦੇ ਵਿੱਚ ਐਡ ਕਰ ਦਾਂਗੇ। ਹੀਟ ਇਸ ਟਾਈਮ ਲੋ ਰੱਖਾਂਗੇ। ਐਡ ਕਰਕੇ ਮਿਕਸ ਕਰਾਂਗੇ। ਤੇ ਇਹਦੇ ਵਿੱਚ ਐਡ ਕਰ ਦਾਂਗੇ ਪਾਣੀ ਤਾਂ ਕਿ ਇੱਕ ਪਤਲਾ ਪੇਸਟ ਬਣ ਜੇ, ਇਹ ਪਤਲਾ ਘੋਲ ਬਣ ਜੇ, ਗਾੜਾ ਨਾ ਰਹੇ ਕਿਉਂਕਿ ਹਲੇ ਇਹਨੇ ਪੱਕਣਾ ਹੈ। ਆਪਾਂ ਇਹਨੂੰ 10 ਤੋਂ 15 ਮਿੰਟ ਤੱਕ ਪਕਾਵਾਂਗੇ। ਵੈਸੇ ਬੇਸਣ ਪੱਕਿਆ ਹੋਇਆ ਪਰ ਇਸ ਨੂੰ 15 ਮਿੰਟ ਲਈ ਪਕਾਵਾਂਗੇ। 15 ਮਿੰਟ ਤੱਕ ਪਕਾਉਣ ਤੋਂ ਬਾਅਦ ਕੜੀ ਤਿਆਰ ਹੈ। ਤੇ ਹੁਣ ਇਸ ਨੂੰ ਸਰਵ ਕਰਾਂਗੇ। ਦੀ ਪਲੇਟਿੰਗ ਕਰ ਦਿੰਦੇ ਹਾਂ ਮਿੰਟ ਜ਼ੀਰਾ ਰਾਈਸ ਦੇ ਨਾਲ, ਜਾਂ ਫਿਰ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਇਸ ਦੀ ਪਲੇਟਿੰਗ ਕਰ ਸਕਦੇ ਹੋ। ਇਹਨੂੰ ਚਪਾਤੀ ਨਾਲ ਵੀ ਸਰਵ ਕੀਤਾ ਜਾ ਸਕਦਾ ਹੈ ਜਾਂ ਫਿਰ ਜ਼ੀਰਾ ਰਾਈਸ ਵਗੈਰਾ ਦੇ ਨਾਲ ਵੀ ਸਰਵ ਕੀਤਾ ਜਾ ਸਕਦਾ ਹੈ। ਲਓ ਜੀ, ਬ੍ਰੈਡ ਬਾਲ ਇੰਸਟੈਂਟ ਕੜੀ ਤਿਆਰ ਹੈ।
ਜੇਕਰ ਵੀਡੀਓ ਪਸੰਦ ਆਈ ਹੋਵੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਕੁਕਿੰਗ ਕਿਜ਼ ਨੂੰ ਸਬਸਕ੍ਰਾਈਬ ਕਰਨਾ ਵਿਦ ਬੈਲ ਆਈਕਨ। ਧੰਨਵਾਦ।